बिस्मिल्लाहिर्रहमानिर्रहीम। अस्सलाम वालेकुम प्यारे प्यारे प्यारो की हाल चाल ठीक ठाक हो। अल्लाह पाक तुहानू सेहत दे, तंदुरुस्ती दे, लम्मी जिंदगी दे। अल्लाह तुहाडे बच्चियां ते रहमत करे, तुहाडे कारोबार च अल्लाह बरकत दे, अल्लाह तुहाडे हर काम अच्छे च अल्लाह बरकत दे। असीं वी ठीक ठाक हां, शुक्र अलहमदुल्ला। उम्मीद बड़ी तुसीं ठीक होवोगे। अल्लाह पाक तुहानू सेहत दे, अपनी सेहत दा ख्याल रखना, मेरे वास्ते भी दुआ करना। और जितने बीमार लोग ने अल्लाह उन्होंने सब नु शिफा दे, जितने परदेसा च रह रहे ने अल्लाह उन्होंने सेहत दे, सेहत वाली जिंदगी दे। अल्लाह साडे मुल्क दे हालात अच्छे करे। ते मेरे चैनल नु सब्सक्राइब कर देना और लाइक कर देना, शेयर कर देना, कमेंट कर देना, वीडियो एंड तक जरूर देखना। ते अज देखो माशाल्लाह मैं सारे कपड़े धो ले ने, आ देखो धो के ना सारे देखो मैं सारे कपड़े धो लैने। मेरी आदत है मैं बूट भी धो लैनी हाँ, नाल बूट भी धोते ने बच्चों के। माशाल्लाह मशीन लाई सी, मौसम भी बड़ा प्यारा बनया, हवा चल रही है, बदल बने ने देखो माशाल्लाह, मौसम बड़ा अच्छा बनया। अगर मौसम अली आ गए हो? हाँ जी। अस्सलाम वालेकुम। अस्सलाम वालेकुम माय यूट्यूब फैमिली। हाँ जी, कैसे कहना है? अस्सलाम वालेकुम। की कर रहे हो अजकल? पहले कर रहे हो, कोई नहीं। आ देखो बदल मौसम ने कितना प्यारा व्यू बनया, माशाल्लाह कितना अच्छा मौसम बनया। कपड़े धो लेने मौसम सारे में तो सुक गए होने ने हूँ, कुछ जड़े उत्ते पै रहे ना सारे वेख के पानी उबाड़िए और सोते ने रोटियां सुकियां डब्बे वगैरह दे रहे ने। कपड़े सुक गए, देखो ली मैं अज घर दे विच मशीन लाई है, कपड़े धोते ने ते ए दिल कीता सी कुड़ी दा बुरका पा लिया। देखो ए मोती सारे लगे, मैं अपना ना शौक पूरा कर रही हूँ पाने। हाँ जी, अच्छी कपड़े धो के ते बाहर तो पता बदल बने हैं, मैं इत्थे कमरे च पा लेने ऐ मशीन, सारे कपड़े धो के ना ऐ सारे रख लेने ते सारी सफाई की, कूलर धोता है और सारा हर शा नीट कर दिती है। गर्मी आ गई ना ते कंबल वगैरह पैकिंग की तैयारी हो गई, पैकिंग करनी शुरू कर दिती इन्होंने ना अपन चीज़ा भी ऐ हूँ गर्मी आ गई तो जरूरत नहीं पैनी है। अड्डे वक्त ना ए गिले टिशू नहीं सन होंगे, देखो ए हूँ माशाल्लाह गिले टिशू आ गए, जो पैंपर आ गए ने, यह बड़ी अच्छी गल है। अजकल के बच्चे जड़े ने ना ऐ तुहानू पता फिर सर्दी ज़्यादा महसूस करते हैं। तो वेखो ना जी हूँ मैं भी कि मॉडर्न बन गई हूँ, देखो मैं बुरका पा के अपने घर के मास्क पा के कपड़े धो रही हाँ, अपने काम कर रही हाँ, कैसी गल है। ਇਹ ਵੀ ਤਾਂ ਚੀਜ਼ ਹੈ ਨਾ, ਮੈਂ ਵੀ ਤਾਂ ਚੇਂਜ ਹੋ ਗਈ ਹਾਂ ਨਾ ਵਕਤ ਦੇ ਨਾਲ ਨਾਲ। ਇਹ ਦੇਖੋ ਇਹਦੇ ਨਾਲ ਦੇ ਸੋਫੇ, ਇਹ ਮੈਂ ਵਾਲੇਕੁਮ ਅਸਲਾਮ, ਗੰਜਾ ਆ ਗਿਆ ਗੰਜੇ, ਸਲਾਮ ਵਾਲੇਕੁਮ ਗੰਜੇ, ਸਲਾਮ ਕਰੋ ਗੰਜੇ। ਗੰਜਾ ਬੜਾ ਇਹ ਨਹੀਂ ਸਲਾਮ ਕਰਦਾ ਬੜਾ, ਇਹ ਬੰਦਾ ਜਿਹੜਾ ਨਾ ਅਥਰਾ ਹੈਗਾ, ਇਹ ਨਹੀਂ ਸਾਡੀ ਗੱਲ ਸੁਣਦਾ। ਬੱਚਿਆਂ ਤੋਂ ਮੈਂ ਲੁਕਾ ਕੇ ਰੱਖੇ ਨੇ, ਮੈਂ ਕਿਹਾ ਮੇਰੀ ਬੇਟੀ ਦੇ ਨਾ ਬਹੂ ਮੇਰੀ ਦੇ ਸੋਫੇ ਨੇ, ਬੱਚੇ ਤੁਹਾਨੂੰ ਪਤਾ ਟਾਫੀਆਂ ਵਾਲੇ ਹੱਥ ਲਾਉਂਦੇ ਨੇ, ਦੁੱਧ ਫੀਡਰ ਫੜ ਕੇ ਉੱਤੇ ਡੋਲਦੇ ਨੇ, ਅਤੇ ਉਹ ਮੈਂ ਇਸ ਵਾਸਤੇ ਨਾ ਦੂਸਰੇ ਸੋਫੇ ਰੱਖੇ ਨੇ। ਇਹ ਇੱਕ ਸੋਫਾ ਜਿਹੜਾ ਲਿਆ ਕੇ ਨਾ ਉੱਤੋਂ ਅਤੇ ਇੱਥੇ ਰੱਖ ਦਿੱਤਾ ਨਾ ਅਬਦੁੱਲਾਹ ਦੇ ਕਮਰੇ 'ਚ। ਮੈਂ ਕਿਹਾ ਚਲੋ ਅਬਦੁੱਲਾਹ ਦਾ ਕੋਈ ਮਹਿਮਾਨ ਆਏਗਾ ਬੈਠ ਜਾਏਗਾ, ਮੇਰੇ ਕਮਰੇ 'ਚ ਤਾਂ ਇਹਨਾਂ ਸਾਰਿਆਂ ਨੇ ਬੈਠਣਾ ਹੁੰਦਾ, ਛਿਲਕੇ ਖਿਲਾਰਨੇ ਹੁੰਦੇ ਨੇ, ਗੰਦ ਪਾਉਣੇ ਹੁੰਦੇ ਨੇ, ਫਿਰ ਵੀ ਅਲਹਮਦੁਲਿਲਾ ਮੈਂ ਸਫਾਈ ਕਰਦੀ ਰਹਿੰਦੀ ਹਾਂ। ਅੱਜ ਮੇਰਾ ਤੁਹਾਨੂੰ ਬੁਰਕਾ ਕੈਸਾ ਲੱਗ ਰਿਹਾ ਮੈਨੂੰ ਇਹ ਵੀ ਤਾਂ ਦੱਸੋ ਨਾ ਭੈਣ ਭਰਾ, ਕਮੈਂਟ ਜ਼ਰੂਰ ਕਰਨਾ ਅੱਜ ਮੇਰਾ ਤੁਹਾਨੂੰ ਬੁਰਕਾ ਡਰੈਸਿੰਗ ਮੇਰੀ ਕੈਸੀ ਲੱਗ ਰਹੀ ਹੈ। ਕਰ ਜਾ ਗੰਜੇ ਸ਼ੋਰ ਨਾ ਪਾ। ਹਾਂ ਮੌਸਮ ਜੀ ਕੀ ਕਰ ਰਿਹਾ? ਅੱਛਾ ਓ ਇੰਨੀ ਵੱਡੀ ਛਾਲ ਮਾਰੀ ਸੱਟ ਲੱਗ ਜਾਂਦੀ ਹੈ,
बस आ जाया करो तुसी मेरी गल क्यों नहीं मानते हैं बच्चो बच्चो आराम ना रहा करो मारा जी तुम सब न कोई आया बाहर मौसम ने भी कौन आया देखी जरा कौन आया देखी कौन आया अबू अबू है ना लो जी जो साहब भी आ गए एक बारी को बैठे था अहमद नाली जो साहब दी जो सानू पता तू की करके ओ जी तानू वेंदे साहब उतो नहीं ओ थोड़ा जा वे रोटियां दे बेच पे पांच सात मैं गया मैं रोज दिन पे दे रहा हूं अच्छा उतो कार हाने सफाई की थी कार हाने थी तो सफाई थी वो ਉਹਨੇ ਕਿਹਾ ਮੈਨੂੰ ਆ ਲੈ ਆ 70 ਰੁਪਏ ਬਣੇ ਨੇ ਆ 70 ਰੁਪਏ ਨੂੰ ਫਰਾਤੇ ਮਲਾ ਦਿੱਤਾ ਵਾਹ ਜੀ ਵਾਹ ਕੀ ਬਾਤ 70 ਰੁਪਏ ਦਾ ਚਲੋ ਦਿਹਾੜੀ ਤੇ ਲੱਗ ਹੀ ਗਈ 70 ਰੁਪਏ ਦੀ ਅੱਜ ਹੈ ਕੋਈ ਰੋਲਦਾ ਫਿਰਦਾ ਹੀ ਸਾਡਾ ਡਿੱਗਿਆ ਸੀ ਮੈਂ ਆਵਾਜ਼ ਆਈ ਉਹਦੀ ਮੋਦਰ ਥੱਲੇ ਵਾਸਾ ਦਰਵਾਜ਼ਾ ਖੜਕਾ ਕੇ ਨਹੀਂ ਮੈਂ ਸੀ ਵੇਖੀ ਹੀ ਨਹੀਂ ਆਇਆ ਗਏ ਕਿਧਰੋਂ ਤੁਸੀਂ ਇੱਧਰ ਹੀ ਗਿਆ ਅੱਛਾ ਜੀ ਰੋਲਦਾ ਹੀ ਪਿਆ ਮੈਂ ਮੈਂ ਕਿਹਾ ਚੁੱਕ ਜਿਹੜਾ ਉਹਦੀ ਆਵਾਜ਼ ਆਈ ਸੀ ਮੈਨੂੰ खिड़की चो देख रहा मौसम दा एंजॉय कर रहा मौसम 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 दा एंजॉय कर रहा चोई साहब हुण आके बैठन गए चोई साहब बैठो सोफे ते चोई साहब अज मेरा बुरखा तुहानू कैसा लग रहा मेरे मेरी कोई तारीफ नहीं है नहीं बुरखा अच्छा लग रहा हां माशाल्लाह बहुत जबरदस्त है अच्छा जी बुरखा भी कलर हो रही है दा बच्चियां दी चीजां ने मैं पा के शौक पूरा कर लेनी है मेरा की है बच्चियां दा प्यारा लग रहा अच्छा जी है भी पूरा ही हां नहीं पूरा तो है मैं कड़ा एडी भाई अल्लाह माफ करे मैं कोई एडे कोई मदरे कर दी नहीं है जेड़ा मेनू पूरा ना आवे देखो जी भैन भरा कैसा लग रहा है मेरे पांव तक आ रहा है देखो चुन्नी नजर आ रहा है चुन्नी नजर आ रही है थल्ले तक आ क्यों नहीं आ रहा लो फड़ो तुसी व्लॉग फड़ो आप फड़ो मेरा बनाओ क्यों नहीं आ रहा ए देखो आ नहीं रहा आ हुन नजर आ रहा आ रहा आ देखो मोसर अली हां जी अद तो देख मोसर अली मोसर अली इधर खड़ा हो मेरे नाल ना मेरे जी हो गया आ देखो जी मौसम माशाल्लाह अंदर का मैं भी करा दो चार गल ही कर लिए भैन भरावां नाल बैठ के दुख दिया ते सुख दिया दुख सुख ही करने ने अजकल मुल्क दे हालात ही इन्ने कु होए ने अल्लाह माफ करे अल्लाह अकबर दुनिया खबरां देख रहे हो खबरां दे उत्ते की हो रहा की सुनन नूं मिल रहा अल्लाह माफ करे अल्लाह सुनिया साडे मुल्क दे उत्ते रहमत कर दे अल्लाह करम कर दे अल्लाह साडे मुल्क दीआं जितनीआं परेशानियां ने दूर कर दे मेरे मालक ने करनीआं ने ते परेशानियां दूर होनीआं ने बंदे किसे दे कोई वास दी गल नहीं है इह ते हुकूमतां तों वी बेवसा काम हो गया है अल्लाह पाक तूं साडे ते रहमत कर साडे मुल्क नूं अपने हिज़ो अमान च रख सारे को दुनिया के उत्ते अल्लाह रहमत करे पर इस वक्त साढ़े मुल्क ना बहुत अजीब अजीब वाकया हो रहे ने सारा कुछ हो रहा है अल्लाह माफ करी अल्लाह बुरे वक्त तो बचाई अल्लाह हदायत दे सब नु अल्लाह परेशानियां तो दूर करी पिंडा की जिंदगी अच्छी है पिंडा की जिंदगी अच्छी पिंडा की जिंदगी अच्छी ਪਿੰਡਾਂ ਦੀ ਵੀ ਇੱਥੇ ਹੈਗੀ ਅਸੀਂ ਤਾਂ ਸੋਚ ਕੇ ਪਿੰਡਾਂ ਤੋਂ ਇਹ ਇਸ ਵਾਸਤੇ ਆਏ ਹਾਂ ਵੀ ਚਲੋ ਬੱਚੇ ਪੜ੍ਹੇ ਲਿਖੇ ਹੋ ਜਾਣਗੇ ਬੱਚੇ ਪੜ੍ਹ ਲਿਖ ਜਾਣਗੇ ਹੁਣ ਬਸ ਜਿਹਦਾ ਕੋਈ ਮੁਕੱਦਰ ਹੈਗਾ ਸੀ ਕੋਈ ਪੜ੍ਹ ਗਿਆ ਜਿਹਦੇ ਵਿੱਚ ਮੁਕੱਦਰਾਂ 'ਚ ਨਹੀਂ ਸੀ ਨਾ ਸਾਡੀ ਜ਼ਿੰਦਗੀ ਬੜੀ ਅੱਛੀ ਸੀ ਬਹੁਤ ਅੱਛੀ ਗੁਜ਼ਰਦੀ ਸੀ ਤਾਜ਼ੀਆਂ ਸਬਜ਼ੀਆਂ ਆਪਣੀਆਂ ਲਾਈਆਂ ਹੁੰਦੀਆਂ ਹਨ ਆਪਣੇ ਖੇਤਾਂ ਖੋਗ ਲਿਆਉਣੀਆਂ ਅਸੀਂ ਡਾਲਡਾ ਘਿਓ ਕਦੀ ਮੁੱਲ ਲਿਆ ਹੀ ਨਹੀਂ ਸੀ ਮੱਝਾਂ ਦੋ ਦਿਨ ਰੱਖੀਆਂ ਮੱਖਣ ਵਾਲੀ ਆਂਡੀ ਪਕਾਉਣੀ ਸਾਡੇ ਉਹ ਜ਼ਿੰਦਗੀ ਜਿਹੜੀ ਹੈ ਇੱਥੇ ਆ ਕੇ ਤੇ ਹੁਣ ਤੇ
ਤੋਬਾ ਕਰਾ ਛੱਡੀ ਸ਼ਹਿਰ ਨੇ ਇੰਨਾ ਕੁ ਦੱਸ ਦਿੱਤਾ। ਲੇਕਿਨ ਅਸੀਂ ਤੇ ਆਏ ਸਾਂ ਕਿ ਬੱਚਿਆਂ ਦਾ ਮੁਸਤਕਬਲ ਅੱਛਾ ਬਣ ਜੇ, ਪੜ੍ਹ ਲਿਖ ਜਾਣਗੇ, ਕੱਲ ਨੂੰ ਇਹਨਾਂ ਦੀ ਜ਼ਿੰਦਗੀ ਅੱਛੀ ਬਣ ਜਾਏਗੀ। ਸ਼ਹਿਰ ਚ ਪੜ੍ਹਾਈ ਵਾਸਤੇ ਠੀਕ ਹੈ, ਪਰ ਕੋਈ ਨੀ, ਬੱਚੇ ਅੱਜ ਕੱਲ ਦੇ ਸਾਡੇ ਬੱਚੇ ਬੱਚੇ ਘੱਟ ਪੜ੍ਹਦੇ ਨੇ, ਬੱਚੀਆਂ ਜ਼ਿਆਦਾ ਬੱਚੀਆਂ ਪੜ੍ਹ ਰਹੀਆਂ ਨੇ। ਬੱਚੀਆਂ ਨੇ ਮਾਸ਼ਾਅੱਲਾ ਦੋਵਾਂ ਨੇ ਪੜ੍ਹ ਲਿਆ, ਬੱਚੇ ਦੋ ਵੀ ਨਹੀਂ ਪੜ੍ਹ ਸਕੇ। ਸ਼ਹਿਰ ਦੇ ਵਿੱਚ ਨਾ ਸਾਰਿਆਂ ਦੀ ਬੱਚੀਆਂ ਪੜ੍ਹ ਗਈਆਂ ਨੇ, ਬੱਚੇ ਘੱਟ ਹੀ ਪੜ੍ਹੇ। ਸ਼ਹਿਰ ਜਿੰਨੇ ਪੜ੍ਹਾਉਣ ਆਏ, ਚਲੋ ਕੋਈ ਨੀ, ਅੱਲਾ ਪਾਕ ਇਹਨਾਂ ਤੇ ਰਹਿਮਤ ਕਰੇ ਆਪਣੀ। ਲੇਕਿਨ ਇੱਥੇ ਮਜ਼ਦੂਰੀ ਹੈ, ਉਹ ਕਰੀ ਜਾਓ ਤੇ ਖਾਈ ਜਾਓ। ਮਜ਼ਦੂਰੀ ਤੇ ਫਿਰ ਉਹ ਤੇ ਸਾਡਾ ਅਸੀਂ ਕਰਨੀ ਚਾਹੀਦੀ ਹੈ। ਤੁਹਾਨੂੰ ਪਤਾ ਹਜ਼ਰਤ ਮੁਹੰਮਦ ਸੱਲਾ ਅਲੈਹਿ ਸਲਮ ਦਾ ਵੀ ਇਰਸ਼ਾਦ ਹੈ, ਉਹਨਾਂ ਨੇ ਵੀ ਫਰਮਾਇਆ ਵੀ ਹੀਲਾ ਕਰੋਗੇ ਤੇ ਵਸੀਲਾ ਬਣੇਗਾ। ਹੀਲਾ ਵਸੀਲਾ ਕਰਨਾ ਪੈਂਦਾ, ਸ਼ੁਕਰ ਉਸ ਮਾਲਕ ਦੀ ਜ਼ਾਤ ਦਾ, ਅਲਹਮਦੁਲਿਲਾ। ਅਸੀਂ ਮਜ਼ਦੂਰ ਲੋਕ ਹਾਂ, ਅਸੀਂ ਮਜ਼ਦੂਰੀ ਕਰਕੇ ਜ਼ਰੂਰ ਅਸੀਂ ਖਾਂਦੇ ਹਾਂ। ਬਜ਼ਾਤੇ ਖੁਦ ਮੈਂ ਮਜ਼ਦੂਰ ਹਾਂ, ਪਾਵਰਫੁਲ ਮਜ਼ਦੂਰ ਹਾਂ। ਇਨਸ਼ਾਅੱਲਾ ਆਪਣੀ ਮਿਹਨਤ ਕਰਕੇ ਖਾਵਾਂਗੇ, ਹੱਕ ਹਲਾਲ ਦੀ ਰੋਜ਼ੀ ਖਾਵਾਂਗੇ। ਅੱਲਾ ਸਾਨੂੰ ਹਿੰਮਤ ਔਰ ਸਿਹਤ ਤੰਦਰੁਸਤੀ ਦੇਵੇ। ਸਭ ਇਸ ਤਰ੍ਹਾਂ ਕਰੋ, ਆਪਣਾ ਹੱਥ ਦੀ ਮਿਹਨਤ ਕਰਕੇ ਖਾਓ, ਅੱਲਾ ਪਾਕ ਰਾਜ਼ੀ ਹੁੰਦਾ ਹੈ। ਕਿਉਂ ਜੋ ਸਾਹਿਬ, ਅਸੀਂ ਤੇ ਵੈਸੇ ਅਲਹਮਦੁਲਿਲਾ ਆਪਣੇ ਉਸ ਬੰਦੇ ਦੇ ਰਾਜ਼ੀ ਹੈ ਜਿਹੜਾ ਆਪਣੀ ਮਜ਼ਦੂਰੀ ਕਰਕੇ ਖਾਂਦਾ, ਹੱਥ ਲਾਈ ਜਾਂਦਾ, ਹੱਥ ਲਾਈ ਜਾਂਦਾ, ਔਰ ਜਿੰਨੇ ਹੱਥ ਲਾਉਂਦਾ ਉਨੀ ਉਹਦੀ ਮਜ਼ਦੂਰੀ ਚ ਬਰਕਤ ਪਈ ਜਾਂਦੀ, ਬਰਕਤ ਪਈ। ਸੁਭਾਨ ਕਰਦਾ ਨਹੀਂ ਤੇ ਉਹਦੇ ਵਾਸਤੇ ਤੇ ਮਜ਼ਦੂਰੀ ਕੁਛ ਵੀ ਨਹੀਂ, ਉਹਦੇ ਵਾਸਤੇ ਮਹਿੰਗਾਈ ਵੀ ਹਰ ਚੀਜ਼ ਜ਼ਿਆਦਾ। ਲੇਕਿਨ ਮਹਿੰਗਾਈ ਉਹਦੇ ਵਾਸਤੇ ਕੋਈ ਨਹੀਂ ਜਿਹੜਾ ਮਜ਼ਦੂਰੀ। ਦੇਖੋ ਜੋ ਸਾਹਿਬ, ਅਸੀਂ ਦੋ ਤਿੰਨ ਦਿਨ ਬਿਮਾਰ ਹੋਏ, ਸਾਨੂੰ ਬੁਖਾਰ ਚੜਿਆ ਸੀ, ਤੁਹਾਨੂੰ ਵੀ ਸੋਲਿੰਗ ਹੋਈ ਸੀ, ਗੋਲੀ ਤੁਹਾਨੂੰ ਕਰ ਗਈ ਸੀ ਐਲਰਜੀ, ਠੀਕ ਹੈ ਨਾ, ਤੇ ਅਸੀਂ ਕਿਸ ਤਰ੍ਹਾਂ ਪਰੇਸ਼ਾਨ ਸੀ, ਤੇ ਅੱਲਾ ਨੇ ਜਿਸ ਤਰ੍ਹਾਂ ਸਾਨੂੰ ਸਿਹਤ ਦਿੱਤੀ ਹੈ, ਅਸੀਂ ਅਲਹਮਦੁਲਿਲਾ ਅਸੀਂ ਦੁਬਾਰਾ ਤੋਂ ਅਸੀਂ ਇਸ ਤਰ੍ਹਾਂ ਹੋ ਗਏ ਜਿਸ ਤਰ੍ਹਾਂ ਅਸੀਂ ਕਦੀ ਬਿਮਾਰ ਹੋਏ ਨਹੀਂ, ਬਿਮਾਰ ਹੋਏ ਨਹੀਂ। ਸਭ ਤੋਂ ਵੱਡੀ ਨਿਮਤ ਸਿਹਤ ਤੰਦਰੁਸਤੀ, ਤੇ ਫਿਰ ਮਜ਼ਦੂਰੀ ਦੇ ਆਪਣੇ ਤੇ ਲੈ ਆਏ ਹਾਂ। ਸਭ ਤੋਂ ਵੱਡੀ ਸਿਹਤ ਤੰਦਰੁਸਤੀ, ਸਿਹਤ ਤੰਦਰੁਸਤੀ। ਅਸੀਂ ਤੇ ਭੈਣ ਭਰਾਓ, ਮੈਂ ਤੇ ਸਭ ਵਾਸਤੇ ਇਹ ਦੁਆ ਕਰਾਂਗੀ, ਅੱਲਾ ਪਾਕ ਸਭ ਨੂੰ ਸਿਹਤ ਤੰਦਰੁਸਤੀ ਵਾਲੀ ਜ਼ਿੰਦਗੀ ਅਤਾ ਫਰਮਾਵੇ, ਸਿਹਤ ਵਾਲੀ ਜ਼ਿੰਦਗੀ ਅੱਲਾ ਦੇਵੇ, ਬਿਮਾਰੀ ਵਾਲੀ ਜ਼ਿੰਦਗੀ ਨਾ ਦੇਵੇ, ਮਤਾਜ ਨਾ ਕਿਸੇ ਦਾ ਅੱਲਾ ਕਰੇ, ਅੱਲਾ ਆਪਣਾ ਮਤਾਜ ਰੱਖੇ ਸਾਨੂੰ ਬਸ। ਤੇ ਸ਼ੁਕਰ ਹੈ ਅੱਜ ਮੈਂ ਬੜੀ ਖੁਸ਼ ਹੈਗੀ ਹਾਂ, ਅੱਜ ਕੱਪੜੇ ਧੋਤੇ ਨੇ ਆਪਣਾ, ਆ ਦੇਖੋ ਨਾ ਖੁਸ਼ੀ ਦੇ ਆਲਮ ਵਿੱਚ ਮੈਂ ਆਪਣੇ ਡਰੈਸ ਨੂੰ ਇਹ ਕੀਤਾ, ਤਾਂ ਕਿ ਸਿਹਤ ਸਭ ਤੋਂ ਵੱਡੀ ਨਿਮਤ ਅੱਲਾ ਪਾਕ ਦੀ। ਅੱਲਾ ਪਾਕ ਨੇ ਸਾਡੇ ਤੋਂ ਕੁਛ ਲੁਕਾ ਕੇ ਨਹੀਂ ਰੱਖਿਆ, ਹਰ ਚੀਜ਼ ਸਾਨੂੰ ਦੁਨੀਆ 'ਤੇ ਅਤਾ ਕੀਤੀ ਹੈ, ਲੇਕਿਨ ਸਾਨੂੰ ਤਰੀਕਾ ਆ ਜਾਵੇ ਨਾ ਜਿਸ ਦਿਨ ਅੱਲਾ ਪਾਕ ਨੂੰ ਰਾਜ਼ੀ ਕਰਨ ਦਾ, ਅਤੇ ਯਕੀਨ ਕਰੋ ਸਾਨੂੰ ਆਖਰਤ ਦੀ ਫਿਕਰ ਨਾ ਰਹਿ ਜਾਏ। ਸਾਨੂੰ ਤਰੀਕਾ ਨਹੀਂ ਆ ਰਿਹਾ, ਅਸੀਂ ਦਿਲਾਂ ਦੇ ਜ਼ੰਗ ਨਹੀਂ ਸਾਫ਼ ਕਰ ਰਹੇ, ਅਸੀਂ ਅੱਲਾ ਨੂੰ ਰਾਜ਼ੀ ਨਹੀਂ ਕਰ ਰਹੇ, ਤਾਂ ਸਾਡੇ 'ਤੇ ਪਰੇਸ਼ਾਨੀਆਂ, ਮੁਸ਼ਕਲਾਂ, ਬਿਮਾਰੀਆਂ ਆਉਂਦੀਆਂ ਨੇ। ਅੱਲਾ ਪਾਕ ਸਾਨੂੰ ਸਾਡੇ ਦਿਲ ਸਾਫ਼ ਕਰ ਦੇ, ਸਾਡੇ ਦਿਲਾਂ ਦੇ ਜ਼ੰਗ ਸਾਫ਼ ਕਰ ਦੇਵੇ, ਅੱਲਾ ਸਾਨੂੰ ਅੱਛੇ ਤਰੀਕੇ ਨਾਲ ਰਹਿਣ ਵਾਲਾ ਬਣਾ ਦੇਵੇ, ਅਤੇ ਫਿਰ ਸਾਡੀਆਂ ਕੋਈ ਪਰੇਸ਼ਾਨੀਆਂ ਨਹੀਂ ਸਾਡੇ 'ਤੇ ਆਉਣਗੀਆਂ, ਜਿੱਥੇ ਤੱਕ ਮੈਨੂੰ ਪੱਕਾ ਭਰੋਸਾ ਹੈ ਅੱਲਾ ਦੀ ਜ਼ਾਤ। ਪਰ ਮੈਂ ਫੜ ਲੈਂਦੀ ਹੁੰਦੀ ਹਾਂ, ਵੇਖੋ ਲੁੱਕ ਕੇ ਚਾਹ ਪੀ ਰਹੇ ਨੇ ਕਿਚਨ 'ਚ, ਕੈਸੀ ਗੱਲ ਹੈ, ਮੈਂ ਵੀ ਤੁਹਾਡੇ ਪਿੱਛੇ ਪਿੱਛੇ ਰਹਿਣਾ। ਵੇਖੋ ਜੀ, ਜੋ ਸਾਹਿਬ ਵੱਡੀ ਪਲੇਟ 'ਚ ਚਾਏ ਪਾ ਕੇ, ਗਰਮ ਬੜੀ ਤੇ ਵੱਡੀ 'ਚ ਠੰਡੀ ਹੁੰਦੀ ਹੈ। ਪਿੰਡਾਂ ਦੇ ਬੰਦੇ ਆ, ਸਾਨੂੰ ਲੋਕ ਪੇਂਡੂ ਆਉਂਦੇ ਨੇ, ਪੇਂਡੂ ਆਉਂਦੇ ਨੇ, ਅਸੀਂ ਸਾਡੇ ਪਿੰਡਾਂ ਦੇ ਬੰਦਿਆਂ ਨਾਲ ਸਿੰਘ ਲੱਗੇ ਹੁੰਦੇ ਨੇ, ਤੇ ਸ਼ਹਿਰਾਂ ਨਾਲ ਫੁੱਲ ਲੱਗੇ ਹੁੰਦੇ ਨੇ, ਅਸੀਂ ਵੀ ਸ਼ਹਿਰੀ ਹਾਂ। ਚਾਹ ਪਾ ਕੇ ਪਲੇਟ ਠੰਡੀ ਕਰਕੇ, ਕਿਉਂ ਭਾਈਆ ਦੱਸੋ, ਅਸੀਂ ਪੇਂਡੂ ਲੱਗਣੇ ਹਾਂ, ਅਸੀਂ ਸ਼ਹਿਰੀ ਲੱਗਣੇ ਹਾਂ। ਕਿਆ ਹੋਇਆ ਅਬਦੁਲਾਹਰ, ਅਬਦੁਲਾਹਰ ਵੀ ਮੇਰੀ ਹੈਲਪ ਕਰ ਰਿਹਾ ਜੀ, ਇਹ ਕੱਪੜੇ ਇਕੱਠੇ ਕਰ ਰਿਹਾ, ਮਾਸ਼ਾਅੱਲਾ ਸੁਭਾਨ ਅੱਲਾਹ ਅਲਹਮਦੁਲਿਲਾਹ। ਆ ਦੇਖੋ ਅਬਦੁਲਾਹਰ ਕੱਪੜੇ ਚੁੱਕ ਰਿਹਾ ਜੀ, ਮੁਦੱਸਰ ਸਾਹਿਬ ਵੀ ਚਾਹੇ ਪੀ ਰਹੇ ਜੇ। ਹਾਂਜੀ ਮੁਦੱਸਰ ਜੀ, ਕੀ ਹਾਲ ਜੇ? ਠੀਕ ਠਾਕ ਅੱਲਾ ਸ਼ੁਕਰ। ਅਸਲਾਮ ਅਲੈਕੁਮ ਭੈਣ ਭਰਾ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਸਾਰੇ ਏਵਨ ਨੂੰ? ਆਪਣੇ ਘਰ ਦਾ ਦਿਖਾ ਦਿੱਤਾ, ਆਪਣੀ ਕਾਮ ਦੀ ਰੁਟੀਨ ਦਿਖਾ ਦਿੱਤੀ ਹੈ, ਤੇ ਅੱਲਾ ਪਾਕ ਤੁਹਾਨੂੰ ਸਿਹਤ ਦੇ, ਤੰਦਰੁਸਤੀ ਦੇ, ਲੰਬੀ ਜ਼ਿੰਦਗੀ ਦੇ, ਅੱਲਾ ਤੁਹਾਡੀ ਹਯਾਤੀਆਂ ਹੋਣ। ਬਾਕੀ ਹੁਣ ਮੈਨੂੰ ਦਿਓ ਇਜਾਜ਼ਤ, ਮੇਰਾ ਵਲਾਗ ਹੋ ਜਾਣਾ ਲੰਬਾ। ਅੱਲਾ ਹਾਫਿਜ਼, ਅੱਲਾ ਨਿਗਹਬਾਨ।